ਉਹ ਨਹੀਂ ਇੰਡਸਟਰੀਅਲ ਯੂਜ਼ ਨਹੀਂ ਖਰਾਬ। ਇਹ ਵੀ ਰਿਪੇਅਰ ਕਰ ਦਿਓ ਕਿ ਨਹੀਂ? ਬਲੇਡਾਂ ਨੂੰ ਸਾਫ਼ ਕਰੀਦਾ, ਸਿਰਫ ਬਲੇਡ ਸਾਫ਼ ਕਰ ਦਿਓ। ਇਹਨਾਂ ਨੂੰ ਵੀ ਸਾਫ਼ ਕਰੀਦਾ, ਰਿਪੇਅਰ ਨਹੀਂ ਹੁੰਦਾ, ਸਫਾਈ ਹੁੰਦੀ। ਇੱਥੇ ਕੀ ਹੈ? ਇਹ ਸੀਲਾਂ ਨੇ ਸੀਲਾਂ ਸਟੀਮ ਬਾਰ ਨੇ। ਇਹ ਵੀ ਸੀਲ ਹੈ, ਇਹ ਉੱਤੇ ਉਹਨਾਂ ਦੇ ਸੀਲਾਂ ਦੇ ਕੋਲ ਬਣੇ ਹੋਏ ਬਤਾ ਦਿਓ ਨਾ। ਇਹਦੇ ਵਿੱਚ ਟੈਫਲੋਨ ਹੁੰਦਾ, ਕੀ ਹੁੰਦਾ? ਕੁਝ ਵੀ ਨਹੀਂ ਹੁੰਦਾ, ਇਸੇ ਤਰ੍ਹਾਂ ਹੀ